सत श्री अकाल दोस्तों, मैं धर्मेंद्र कुमार ते तुसीं देख रहे हो अज टीचर डे ते एक स्पैशल लाइव नहरू पार्क के बाहर तो बहुत तो मैं लाइव हाँ ते पिछों तुसीं आवाज़ां सुन रहे हो कि अज सब्जियां वेचियां जा रही हैं टीचर डे दे उत्ते। एक कौन ने जो स्पैशल इस तरह दी सब्जियां वेच रहे आप इन्हां नाल गलबात करेंगे ते तुहानूं दस्सांगे भी सब्जियां वेचण दी मजबूरी इन्हां नूं क्यों पई। आओ चलदे आ, सब्जी बेची जा रही है बट आजो पाजी क्यों बेची जा रही है वो भी देख लो। सरकारी कॉलेज अंदर प्रोफेसर की भर्ती पाल करने वास्ते एमएससी एमसीए बीएड एमए ए डिग्रियां ने जिहड़ियां इन्हां दे कोल टंगियां ने ए डिग्रियां वाले देखो किन्ने पढ़े लिखे नौजवान बैठा 20 रुपए किलो। हां जी फलियां 60 रुपए किलो है जी। दोस्तों रिक्वेस्ट की वीडियो नो ज़्यादा शेयर कर दो ता जो सरकारी कॉलेज बचाओ मंच की आवाज़ जी सरकार के कन्ना तक पहुँचे। अज इन्ने पढ़े लिखे नौजवानों को सब्जी बेचने वास्ते मजबूर क्यों होना पै रहा है इस बारे आप गलबात करांगे। देखो सब्जी खरीदने वास्ते भी ग्राहक आ गए ने। अज स्पेशल सब्जी है अंकल जी, ये प्रोफेसर बेच रहे ने अज देखो। बड़ा ही अनोखा प्रदर्शन प्रोफेसर वालों। बिल्कुल मैनिपुलेशन नहीं है इस वक्त। देखो रियल दे विच अंकल जड़ी आवाज़ा सुनने तो बाद सब्जी खरीदने वास्ते आ गए है। मिर्चा पा दियो नाल 40। खास गल ये भी अज टीचर डे है। गुरप्रीत जी तुसीं सब्जी बेच रहे हो, ये क्यों तुहानूं सब्जी बेचनी पई? देखो सर, पंजाब दे विच जो इस वक्त कॉलेजां दी हालत है, 47 कॉलेज ने पंजाब दे विच और 1873 उन्हां वास्ते जिहड़ियां रेगुलर पोस्टां सरकार वल्लों जिहड़ियां मंजूर कीतियां गईयां उन्हां दे विच्चों 308 प्रोफेसर जिहड़े हैगे है रेगुलर तौर ते कम कर रहे ने और बाकी सारियां पोस्टां खाली पईयां। और इन्हां दे इलावा कुछ पार्ट टाइम और कुछ गेस्ट फैकल्टी टीचर जिहड़े रखे हुए ने जिन्हों का कि वैल क्वालीफाइड होने के बावजूद शोषण हो रहा है, उन्हां सारे की डिमांड है कि सब तो पहला तो जिहड़े पंजाब के कॉलेज मरे जा रहे है, टीचर नहीं है कोई, उत्थे पीएन नहीं है कोई, क्लैरिकल स्टाफ नहीं है, उन्हां नूं जिउंदा किया जाए। दूजी गल असी सरकार नूं ये याद दवाना चाहते हैं कि जदों सरकार ने चोण मैनीफेस्टो दे विच पन्ना नंबर 50 ते इन्होंने एक वादा किया सी कि जदों साड़ी सरकार आऊगी असी 50 नवे कॉलेज खोलांगे, पर 50 तो नहीं खुले, 16 नवे कॉलेज हुण जिहड़ा हैगा खुल रहे ने। 16 कॉलेज खुल रहे ने पर भर्ती कोई नहीं। देखो मेरे को अंकड़ा है सर, मैं थोनू देना चाहूँगा क्योंकि पहला ही अपनी जिहड़ी गिणती है वह बहुत घट है। जे आपां इत्थे आबादी लिखी हैगी है, आ पंजाब की कुल आबादी है आपां मन के चलते हैं 2011 तो बाद इन्नी होगी 2,80,00,000 होगी और कॉलेज ने 47, इन्नी ही आबादी हरियाणे की है पर उत्थे कॉलेजां की गिणती है जिहड़ी 150 दे नेड़े है। और तुसीं जे हिमाचल प्रदेश की आबादी की गल करिए
ਤਾਂ ਉੱਥੇ 1 ਕਰੋੜ ਵੀ ਨਹੀਂ ਹੈ ਆਬਾਦੀ। ਔਰ ਜੇ ਕਾਲਜਾਂ ਦੀ ਗੱਲ ਕਰੀਏ ਤਾਂ ਉੱਥੇ 94 ਕਾਲਜ ਨੇ। ਦੇਖੋ ਪੰਜਾਬ 'ਚ 2,80,00,000 ਦੀ ਆਬਾਦੀ, ਔਰ 47 ਕਾਲਜ। ਹਿਮਾਚਲ ਪ੍ਰਦੇਸ਼ ਦੀ 1 ਕਰੋੜ ਤੋਂ ਘੱਟ ਜਨਸੰਖਿਆ ਔਰ ਕਾਲਜ ਉੱਥੇ 94। ਔਰ ਉੱਥੇ ਕਾਲਜਾਂ ਦੇ ਵਿੱਚ ਪ੍ਰੋਫੈਸਰ ਵੀ ਹੈਗੇ ਹੈ। ਆਪਣੇ ਗੁਆਂਢੀ ਸੂਬੇ ਦੇ ਵਿੱਚ ਜੇ ਆਪਾਂ ਗੱਲ ਕਰੀਏ 5 ਸਾਲ ਬਾਅਦ ਪ੍ਰੋਫੈਸਰਾਂ ਦੀ ਭਰਤੀ ਹੁੰਦੀ ਹੈ ਸਰਕਾਰੀ, ਪਰ ਆਪਣੇ ਪੰਜਾਬ ਦੇ ਵਿੱਚ ਦੁਖਾਂਤ ਦੇਖੋ ਕਿੱਡਾ ਵੱਡਾ ਹੈ। 1995 ਤੋਂ ਬਾਅਦ 1 PPSC ਨੇ ਜਿਹੜੀ ਹੈਗੀ ਸਰਕਾਰੀ ਰੈਗੂਲਰ ਪ੍ਰੋਫੈਸਰ ਦੀ ਭਰਤੀ ਨਹੀਂ ਕੀਤੀ। ਔਰ ਜਦੋਂ ਇਹ ਅੰਕੜਾ ਕਿਸੇ ਨੂੰ ਦੱਸੀਦਾ ਕਿ ਪੰਜਾਬ ਦੇ ਵਿੱਚ ਤਾਂ ਇਹ ਹਾਲ ਹੈ ਤਾਂ ਜਿਹੜਾ ਸ਼ਰਮ ਨਾਲ ਸਿਰ ਝੁੱਕ ਜਾਂਦਾ। ਸੋ ਪੰਜਾਬ ਦੀ ਸਰਕਾਰ ਦੇ ਸਾਹਮਣੇ ਅਸੀਂ ਪਿਛਲੇ 2 ਮਹੀਨਿਆਂ ਤੋਂ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਹਾਂ। ਔਰ ਬਾਕੀ ਟੀਚਰ ਯੂਨੀਅਨਸ, ਹੋਰ ਬਹੁਤ ਸਾਰੇ ਜਿਹੜੇ ਸਫਾਈ ਕਰਮਚਾਰੀ ਹੈ, ਬਹੁਤ ਸਾਰੇ ਲੋਕ ਪ੍ਰੋਟੈਸਟ ਕਰ ਰਹੇ ਹੈ। ਉਹਨਾਂ ਦਾ ਸਰਕਾਰ ਜਵਾਬ ਦਿੰਦੀ ਹੈ। ਉਹ ਜਦੋਂ ਵੀ ਧਰਨਾ ਮਾਰਦੇ ਉਹਨਾਂ ਦਾ ਇਹ ਕਹਿਣਾ ਕਿ ਸਰਕਾਰ ਅੰਨੀ ਹੈ, ਸਰਕਾਰ ਬੋਲੀ ਹੈ, ਪਰ ਅਸੀਂ ਕਹਿੰਦੇ ਹਾਂ ਸਰਕਾਰ ਗੂੰਗੀ ਵੀ ਹੈ, ਕਿਉਂਕਿ ਪਿਛਲੇ 2 ਮਹੀਨਿਆਂ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਸਾਡੀ ਸਰਕਾਰ ਅਸੀਂ ਮੰਗ ਪੱਤਰ ਦਿੰਦੇ ਹਾਂ, ਨਾ ਤਾਂ 2 ਸ਼ਬਦ ਕੋਈ ਮੰਤਰੀ ਨੇ ਬੋਲੇ। ਬਾਜਵਾ ਸਾਹਿਬ, ਉੱਚ ਸਿੱਖਿਆ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਜੀ, ਉਹਨਾਂ ਨੇ 1 ਸ਼ਬਦ ਨਹੀਂ ਬੋਲਿਆ। ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੰਗ ਪੱਤਰ ਦਿੱਤਾ ਸੀ। ਔਰ ਉਸ ਤੋਂ ਬਾਅਦ 'ਚ ਜਿਹੜਾ ਕੋਈ ਵੀ ਅਧਿਕਾਰੀ ਆਇਆ, ਪਰਸੋਂ ਅਸੀਂ ਵਿਧਾਨ ਸਭਾ 'ਚ ਮੰਗ ਪੱਤਰ ਦੇਣ ਜਾ ਰਹੇ ਸੀਗੇ, 12-13 ਮੁੰਡੇ ਸੀਗੇ, ਸਾਨੂੰ ਮਟਕਾ ਚੌਂਕ 'ਤੇ ਰੋਕ ਲਿਆ ਗਿਆ। ਅਸੀਂ ਕਿਹਾ ਵਿਧਾਨ ਸਭਾ ਨੂੰ ਅਸੀਂ ਮੰਗ ਪੱਤਰ ਦੇਣਾ। ਉਹਨਾਂ ਨੇ ਕਿਹਾ ਜੀ ਕਿਹੜੀ ਪਾਰਟੀ ਨੂੰ? ਅਸੀਂ ਕਿਹਾ ਅਸੀਂ ਵਿਧਾਨ ਸਭਾ ਦਾ ਮਤਲਬ ਵਿਧਾਨ ਸਭਾ 117 ਮੈਂਬਰ ਅਸੀਂ ਚੁਣ ਕੇ ਭੇਜੇ ਹੈ, ਉਹ ਸਾਰੇ ਹੀ ਸਾਡੇ ਹੈ। ਅਸੀਂ ਸਾਰਿਆਂ ਨੂੰ ਕਹਿਣਾ ਹੈ ਕਿ ਪੂਰੇ ਪੰਜਾਬ ਦੇ ਤੁਸੀਂ ਰੀਪ੍ਰਜੈਂਟੇਟਿਵ ਹੋ। ਔਰ ਪੰਜਾਬ ਦੇ ਕਾਲਜਾਂ ਦੀ ਜਿਹੜੀ ਹਾਲਤ ਹੈ ਉਹ ਬਹੁਤ ਮਾੜੀ ਹੋਈ ਖੜੀ ਹੈ। ਪੂਰੀਆਂ ਬਿਲਡਿੰਗਾਂ ਨਹੀਂ ਹੈਗੀਆਂ। ਸਟਾਫ ਦਾ ਹਾਲ ਇਹ ਹੈ, ਤੁਹਾਨੂੰ ਦੱਸਿਆ ਕਿ 1783 ਪੋਸਟਾਂ ਜਿਹੜੀਆਂ ਹੈਗੀਆਂ ਉਹ 2009 'ਚ ਮਨਜ਼ੂਰ ਕੀਤੀਆਂ ਸੀ, ਉਸ ਤੋਂ ਪਹਿਲਾਂ 2450 ਸੀ। ਆਬਾਦੀ ਵਧਣ ਦੇ ਹਿਸਾਬ ਨਾਲ ਪੋਸਟਾਂ ਵਧਣੀਆਂ ਚਾਹੀਦੀਆਂ ਸੀ, ਪਰ ਸਰਕਾਰ ਨੇ ਪੋਸਟਾਂ ਘਟਾ ਕੇ 1873 ਕੀਤੀਆਂ 2450 ਤੋਂ। ਔਰ ਉਸ ਤੋਂ ਬਾਅਦ ਹੁਣ ਜੇ ਮੇਰੇ ਕੋਲ ਸੀਨੀਓਰਟੀ ਦੀ ਲਿਸਟ ਪਈ ਹੈ, 308 ਪ੍ਰੋਫੈਸਰ ਜਿਹੜੇ ਆ ਪੰਜਾਬ 'ਚ ਰੈਗੂਲਰ ਤੌਰ 'ਤੇ ਕੰਮ ਕਰ ਰਹੇ ਹੈ, ਔਰ 39 ਪ੍ਰੋਫੈਸਰ ਹੈ ਜਿਹੜੇ ਡੈਪੂਟੇਸ਼ਨ 'ਤੇ ਚੰਡੀਗੜ੍ਹ ਕੰਮ ਕਰ ਰਹੇ ਹੈ। ਔਰ ਪੰਜਾਬ ਦੇ ਜਿਹੜੇ ਕਾਲਜ ਹੈ ਰੱਬ ਆਸਰੇ ਚੱਲ ਰਹੇ ਹੈ। ਏਡਿਡ ਕਾਲਜਾਂ ਨੂੰ ਅੱਗੇ 95% ਤਨਖਾਹ ਸਰਕਾਰ ਦਿੰਦੀ ਸੀ, ਉਹਨਾਂ ਦੀ ਵੀ ਘਟਾ ਕੇ ਜਿਹੜੀ ਹੈਗੀ ਹੈ 75 ਕਰਤੀ ਹੈ, ਤਾਂ ਉਹ ਵੀ ਲੱਤ ਖਿੱਚਣ ਲੱਗ ਗਏ ਭਰਤੀ ਕਰਨ ਪਿੱਛੇ। ਪਰ ਪੰਜਾਬ ਦੇ ਵਿੱਚ ਤੁਸੀਂ ਦੇਖੋ ਅਹਬੋਰ ਕਾਲਜ ਖੁੱਲ੍ਹਿਆ, 1 ਪ੍ਰੋਫੈਸਰ ਡਾਕਟਰ ਪ੍ਰਦੀਪ ਸਿੰਘ ਆਏ ਹੈ। ਦਤਾਰਾਂ ਵਾਲੀ ਕਾਲਜ ਖੁੱਲ੍ਹਿਆ, 1 ਪ੍ਰੋਫੈਸਰ ਆਏ ਨੇ, ਉਹ ਵੀ MR ਕਾਲਜ, ਸਰਕਾਰੀ ਕਾਲਜ ਜਿਹੜਾ ਫਾਜ਼ਿਲਕਾ ਹੈ ਉੱਥੋਂ ਆਏ ਹੈ। ਹੁਣ ਉਹ ਤਾਂ ਉੱਥੋਂ ਆ ਗਏ, ਪਰ ਇੱਥੇ ਹੁਣ ਫਾਜ਼ਿਲਕਾ ਵਾਲਾ ਖਾਲੀ ਹੋ ਗਿਆ। ਬਾਕੀ ਮੈਂ ਥੋੜ੍ਹਾ ਜਿਹਾ ਅੰਕੜਾ ਮਾਣਯੋਗ ਜਿਹੜੇ ਸਾਡੇ ਪ੍ਰੈਸ ਦੇ ਸੱਜਣ ਨੇ ਉਹਨਾਂ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਹੈ ਕਿ ਜਿਹੜੇ ਸੇਵਾ ਨਿਭਾ ਰਹੇ ਨੇ ਉਹਨਾਂ ਪ੍ਰੋਫੈਸਰਾਂ ਬਾਰੇ ਵੀ ਦੱਸਦਾ, ਔਰ ਜਿਹੜੀਆਂ ਖਾਲੀ ਪਈਆਂ ਪੋਸਟਾਂ ਨੇ ਉਹਨਾਂ ਬਾਰੇ ਵੀ ਮੈਂ ਦੱਸਦਾ। 47 ਕਾਲਜ ਨੇ। ਬਰਨਾਲਾ ਜਿਹੜਾ ਕਾਲਜ ਸਰਕਾਰੀ ਕਾਲਜ ਹੈ, ਉੱਥੇ ਰੈਗੂਲਰ ਪ੍ਰੋਫੈਸਰ 1 ਵੀ ਨਹੀਂ ਹੈਗਾ। ਜਿਹੜਾ ਪਠਾਨਕੋਟ ਹੈ ਉੱਥੇ ਪ੍ਰੋਫੈਸਰ 0। ਗੁਰਦਾਸਪੁਰ ਵਿਖੇ 1 ਪ੍ਰੋਫੈਸਰ ਰੈਗੂਲਰ ਹੈ। ਮੁਕਤਸਰ ਸਾਹਿਬ ਵਿਖੇ 1 ਪ੍ਰੋਫੈਸਰ ਰੈਗੂਲਰ ਹੈ। ਮਾਨਸਾ ਵਿਖੇ 1 ਪ੍ਰੋਫੈਸਰ ਰੈਗੂਲਰ ਹੈ। ਫਿਰੋਜ਼ਪੁਰ, ਤਰਨ ਤਾਰਨ, ਫਤਿਹਗੜ੍ਹ ਸਾਹਿਬ ਸਾਰਿਆਂ 'ਚ 1 ਪ੍ਰੋਫੈਸਰ ਰੈਗੂਲਰ ਹੈ। ਔਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ 2 ਪ੍ਰੋਫੈਸਰ ਰੈਗੂਲਰ ਨੇ। ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ 2 ਪ੍ਰੋਫੈਸਰ ਜਿਹੜੇ ਹੈਗੇ ਨੇ ਰੈਗੂਲਰ ਨੇ। ਮੋਗਾ 2 ਨੇ, ਬਠਿੰਡਾ 2 ਨੇ, ਫਾਜ਼ਿਲਕਾ 2 ਸੀਗੇ, ਪਰ ਦੋਵਾਂ ਦੀ ਟ੍ਰਾਂਸਫਰ 1 ਹਬੋਰ ਔਰ 1 ਸੁਖਚੈਨ ਵਾਲੇ ਜਿਹੜਾ ਹੈਗਾ ਕਾਲਜ ਸਰਕਾਰੀ ਕਾਲਜ ਨਵਾਂ ਖੋਲ੍ਹਿਆ ਉੱਥੇ ਹੋ ਜਾਣ ਕਰਕੇ ਉੱਥੇ ਵੀ 0। ਬਠਿੰਡੇ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਸਾਰਿਆਂ 'ਚ 2-2 ਪ੍ਰੋਫੈਸਰ ਨੇ। ਫਰੀਦਕੋਟ, ਰੂਪਨਗਰ, ਹੁਸ਼ਿਆਰਪੁਰ ਇਹਨਾਂ 'ਚ 3-3 ਪ੍ਰੋਫੈਸਰ ਨੇ। ਸੰਗਰੂਰ, ਲੁਧਿਆਣਾ ਅਤੇ ਪਟਿਆਲਾ ਇਹਨਾਂ 'ਚ 6-6 ਪ੍ਰੋਫੈਸਰ ਨੇ। ਔਰ ਮਾਣਯੋਗ ਜਿਹੜੀ ਮੇਰੇ ਸਾਹਮਣੇ ਪ੍ਰੈਸ ਆਈ ਹੈ ਉਹਨਾਂ ਨੂੰ ਮੈਂ ਇੱਕ ਲਿਸਟ ਦੇਣੀ ਚਾਹੂੰਗਾ ਕਿ ਇਸ ਲਿਸਟ ਦੇ ਵਿੱਚ ਸੀਨੀਓਰਟੀ ਬੇਸ 'ਤੇ ARTI ਦੇ ਤਹਿਤ ਮੰਗੀ ਹੋਈ ਹੈ, ਸੀਨੀਓਰਟੀ ਪ੍ਰੋਫੈਸਰਾਂ ਦੀ ਲਿਖੀ ਗਈ ਹੈ। ਔਰ ਇਸ ਦੇ ਵਿੱਚ ਇਹ ਲਿਖਿਆ ਹੈ ਕਿ 2021 ਦੇ ਲਾਸਟ ਤੱਕ
जिहड़े 26 जां 27 प्रोफेसर रिटायर हो जाएंगे तो इन्हां दी गिणती होर घट जाएगी और 2024 तक कॉलेजां दे विच कोई प्रोफेसर नहीं बचेगा। सो हायर एजुकेशन दे विच एक किड्डी वड्डी समस्या कि सेंटर गौरमेंट तो पैसा आया 50 कॉलेजां दा 16 कॉलेज बने, बड़ा रोस है और स्कूलों के भी टीचर साहबाना ने सानू सपोर्ट की है। इन्होंने ये कहा है कि स्कूलों के असी पढ़ावे पर अगे कॉलेजों का हाल एडा बुरा है, जे उत्थे कोई टीचर ही है नहीं पढ़ाने वाला तो आएगा किमें, उत्थे कोई स्टूडेंट किमें आएगा। और एक होर देखो पंजाब दे विच 47 कॉलेज सरकारी ने, जे तुसी इन्हां दे कंपैरिजन प्राइवेट कॉलेजों की गल करिए 1140 ने। प्राइवेट कॉलेज क्यों चल रहे है, सरकारी कॉलेज क्यों नहीं चल रहे, इस बारे जिहड़ा हैगा प्रेस दे सज्जन और टीचर साहबान प्रोफेसर साहबान और समाज दे बुद्धिजीवी वर्ग और विद्यार्थी वर्गों नूं इह समझना पऊगा कि सरकार किन्हां नीतियां ते चली हुई है। और होर देखो किन्नियां कैटेगरियां बनाईयां, रैगूलर प्रोफेसर जिहड़े पुरानी भर्ती होई सी ओ भी ने, उस तो बाद च उस ਜੀ ਅੱਜ ਜਿਹੜਾ ਪ੍ਰੋਗਰਾਮ ਹੈ, ਅੱਜ ਕੀ ਪ੍ਰੋਗਰਾਮ ਹੈ ਤੇ ਕਿਸ ਤੁਸੀਂ ਮਜਬੂਰੀ ਵਿੱਚ ਵੇਚ ਰਹੇ ਹੋ ਸਬਜ਼ੀਆਂ, ਕੀ ਪ੍ਰੋਗਰਾਮ ਹੈ, ਕਿੱਥੇ ਤੱਕ ਜਾਣਾ ਹੈ ਤੁਸੀਂ? ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮਜਬੂਰੀ ਤਾਂ ਸਰ ਸਾਡੀ ਇਹ ਹੈ ਵੀ ਯੋਗਤਾ ਤੁਸੀਂ ਸਾਡੀ ਦੇਖ ਰਹੇ ਹੋ, ਯੋਗਤਾ ਸਾਡੀ ਪ੍ਰੋਫੈਸਰ ਦੀ ਹੈ ਔਰ ਇਹਦੀ ਜੇ ਤਨਖਾਹ ਦੀ ਗੱਲ ਕਰੀਏ ਤਾਂ ਸਾਡਾ ਪੇ ਸਕੇਲ ਅੱਛਾ ਹੈ ਜੇ ਸਾਨੂੰ ਜੋਬ ਮਿਲੇ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 1873 ਪੋਸਟਾਂ ਦੇ ਵਿੱਚੋਂ 308 ਪ੍ਰੋਫੈਸਰ ਨੇ, ਬਾਕੀ ਸਾਰੀਆਂ ਪੋਸਟਾਂ ਖਾਲੀ ਪਈਆਂ ਨੇ, ਉਹਨਾਂ ਨੂੰ ਭਰਿਆ ਜਾਵੇ ਪਰ ਸਰਕਾਰ ਹਜੇ ਤੱਕ ਨਹੀਂ ਮੰਨ ਰਹੀ। ਪਹਿਲਾਂ 931 ਪੋਸਟਾਂ ਦਾ ਪ੍ਰਪੋਜ਼ਲ ਸੀਗਾ, ਉਸ ਤੋਂ ਬਾਅਦ ਸਰਕਾਰ ਨੇ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਹੁਣ ਹੋਰ ਕੋਈ ਸਾਡੇ ਕੋਲ ਕੋਈ ਚਾਰਾ ਨਹੀਂ, ਪੜ੍ਹ ਲਿਖ ਕੇ ਅਸੀਂ ਸਬਜ਼ੀ ਵੇਚ ਸਕਦੇ ਹਾਂ। ਔਰ ਪ੍ਰਾਈਵੇਟ ਕਾਲਜਾਂ ਦਾ ਜੇ ਗੱਲ ਕਰੀਏ ਤਾਂ ਉੱਥੇ ਇੰਨਾ ਕੁ ਸ਼ੋਸ਼ਣ ਹੁੰਦਾ ਹੈ, ਜਿੰਨੀ ਕੁ ਤਨਖਾਹ ਸਾਨੂੰ ਉੱਥੇ ਮਿਲਦੀ ਹੈ ਉਸ ਤੋਂ ਵੱਧ ਤਾਂ ਅਸੀਂ ਸਬਜ਼ੀ ਵੇਚ ਕੇ ਕਮਾ ਸਕਦੇ ਹਾਂ। ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਸਬਜ਼ੀ ਵੇਚਣ ਵਾਸਤੇ ਅਸੀਂ ਇੱਥੇ ਪ੍ਰੋਟੈਸਟ ਦੇ ਰੂਪ ਵਿੱਚ ਖੜੇ ਹਾਂ, ਸਾਡੀ ਡਿਮਾਂਡ ਜਾਵੇ ਪੰਜਾਬ ਦੇ ਲੋਕਾਂ ਤੱਕ। ਪੰਜਾਬ ਸਰਕਾਰ ਸਕੂਲਾਂ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਖਰਚ ਕਰ ਰਹੀ ਹੈ, ਸਾਰੇ ਸਮਾਰਟ ਸਕੂਲ ਬਣਾ ਦਿੱਤੇ ਗਏ ਆ, ਇੱਥੋਂ ਤੱਕ ਕਿ ਪਲੇਵੇ ਸਕੂਲ ਵੀ ਸ਼ੁਰੂ ਕੀਤੇ ਗਏ ਆ, ਕਿ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਮਿਆਰੀ ਸਿੱਖਿਆ ਉੱਪਰ ਤਾਂ ਬਹੁਤ ਜ਼ਿਆਦਾ ਪੈਸਾ ਖਰਚ ਕਰ ਰਹੀ ਹੈ ਬਟ ਜਿਹੜੀ ਹਾਇਰ ਐਜੂਕੇਸ਼ਨ ਆ ਉੱਤੇ ਕੁਛ ਵੀ ਨਹੀਂ ਕੀਤਾ ਸਰਕਾਰ ਨੇ? ਦੇਖੋ ਜਿੱਥੋਂ ਤੱਕ ਸਮਾਰਟ ਸਕੂਲਾਂ ਦੀ ਤੁਸੀਂ ਗੱਲ ਕੀਤੀ ਹੈ, ਸਕੂਲ ਨੂੰ ਬਾਹਰ ਤੋਂ ਰੰਗ ਕਰ ਦੇਣਾ ਔਰ ਵਿਚਾਰਦੁਆਰੀ ਕਰਾ ਦੇਣੀ, ਇਹਦੇ ਨਾਲ ਸਕੂਲ ਸਮਾਰਟ ਨਹੀਂ ਜੀ ਹੁੰਦੇ। ਸਕੂਲ ਨੂੰ ਸਮਾਰਟ ਹੋਣ ਵਾਸਤੇ ਟੀਚਰਾਂ ਨੂੰ ਸਾਰਿਆਂ ਨੂੰ ਪ੍ਰੋਪਰ ਟ੍ਰੇਨਿੰਗ ਚੰਗੇ ਤਰੀਕੇ ਦੀ ਹਾਇਰ ਲੈਵਲ ਦੀ ਔਰ ਕੰਪਿਊਟਰਾਈਜ਼ਡ ਸਿਸਟਮ ਔਰ ਜਿਹੜਾ ਪੇਪਰਲੈਸ ਵਰਕ ਉਹ ਸਾਰਾ ਹੋਵੇ ਉੱਥੇ, ਫਿਰ ਸਕੂਲ ਹੈ ਜਿਹੜੇ ਸਮਾਰਟ ਬਣਗੇ। ਔਰ ਦੂਜੀ ਗੱਲ, ਜਿਹੜਾ ਸਿੱਖਿਆ ਸਕੱਤਰ ਵੱਲੋਂ ਜਾਂ DGSE ਵੱਲੋਂ ਮੁਲਾਜ਼ਮਾਂ ਤੋਂ ਟੀਚਰਾਂ ਤੋਂ ਧੱਕੇ ਨਾਲ ਪੇਜ ਬਣਾ ਕੇ ਸਕੂਲਾਂ ਦੇ ਜਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਧੱਕੇ ਨਾਲ ਫੇਸਬੁੱਕ 'ਤੇ ਔਰ ਵਟਸਐਪ 'ਤੇ ਇੰਸਟਾਗ੍ਰਾਮ 'ਤੇ ਲਾਈਕ ਕਰਵਾ ਕੇ ਪੰਜਾਬ ਨੂੰ ਪਹਿਲੇ ਨੰਬਰ 'ਤੇ ਲਿਆਂਦਾ ਹੈ, ਸਾਨੂੰ ਉਹਦੇ 'ਤੇ ਸ਼ੱਕ ਹੈ ਕਿਉਂਕਿ ਸਕੂਲ ਤਾਂ ਬੰਦ ਸੀਗੇ, ਬੱਚੇ ਸਕੂਲ 'ਚ ਗਏ ਨਹੀਂ। ਜਿੰਨਾ ਚਿਰ ਬੱਚੇ ਸਕੂਲ 'ਚ ਨਹੀਂ ਜਾਂਦੇ, ਟੀਚਰਾਂ ਦੇ ਰੂਬਰੂ ਹੋ ਕੇ ਸਟੱਡੀ ਨਹੀਂ ਕਰਦੇ, ਉਹਨਾਂ ਚਿਰ ਤੁਸੀਂ ਉਹਨਾਂ ਦੇ ਸਟੱਡੀ ਦਾ ਜਿਹੜਾ ਲੈਵਲ ਹੈ ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ? ਸੋ ਉਹਦੇ 'ਤੇ ਸਾਨੂੰ ਕੁਐਸਚਨ ਮਾਰਕ ਹੈ ਸਾਡਾ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਲਾਈਕ ਕਰਵਾ ਕੇ ਸ਼ੇਅਰ ਕਰਵਾ ਕੇ ਪੰਜਾਬ ਨੂੰ ਇੱਕ ਨੰਬਰ 'ਤੇ ਨਹੀਂ ਲਿਜਾ ਸਕਦੇ। ਜੇ ਪੰਜਾਬ ਇੱਕ ਨੰਬਰ 'ਤੇ ਹੁੰਦਾ ਤਾਂ ਪਿਛਲੇ ਜਿਹੜੇ 4-5 ਮਹੀਨਿਆਂ ਤੋਂ ਟੀਚਰ ਟੈਂਕੀਆਂ 'ਤੇ ਚੜ੍ਹੇ ਖੜ੍ਹੇ ਹੈ, ਰੋਜ਼ਾਨਾ ਪਟਿਆਲਾ ਵਿਖੇ ਉਹਨਾਂ ਦੀ ਪੁਲਿਸ ਨਾਲ ਝੜਪ ਹੁੰਦੀ ਹੈ, ਲਾਠੀ ਚਾਰਜ ਹੁੰਦਾ, ਉਹਨਾਂ ਦੀਆਂ ਪੱਗਾਂ ਲੱਥਦੀਆਂ ਨੇ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲੱਥਦੀਆਂ ਨੇ ਔਰ ਉਹਨਾਂ ਨਾਲ ਉਹਨਾਂ ਦੀਆਂ ਗੁੱਤਾਂ ਫੜ ਫੜ ਕੇ ਉਹਨਾਂ ਨੂੰ ਖਿੱਚਿਆ ਜਾਂਦਾ, ਕਿਤੇ ਪਾਣੀ ਦੀਆਂ ਬਿਛਾੜਾਂ ਹੁੰਦੀਆਂ, ਕਿਤੇ ਲਾਠੀ ਚਾਰਜ ਹੁੰਦਾ। ਇਹ ਕੁਛ ਨਹੀਂ ਸੀ ਹੋਣਾ ਜੇ ਪੰਜਾਬ ਦੇ ਸਕੂਲਾਂ ਦੀ ਹਾਲਤ ਹੈ ਜਿਹੜੀ ਚੰਗੀ ਹੁੰਦੀ। ਤੁਹਾਡੀ ਸਰਕਾਰ ਤੋਂ ਲਾਸਟ ਮੰਗ ਕੀ ਹੈ? ਸਾਡੀ ਸਰਕਾਰ ਤੋਂ ਲਾਸਟ ਮੰਗ ਇਹ ਹੈ ਕਿ ਸਭ ਤੋਂ ਪਹਿਲਾਂ ਪੁਰਾਣੇ ਕਾਲਜ ਜਿਹੜੇ ਹੈਗੇ ਆ 47, ਉਹਨਾਂ ਦੇ ਵਿੱਚ ਤੁਰੰਤ ਭਰਤੀ ਕੀਤੀ ਜਾਵੇ, ਛੇਤੀ ਕੀਤੀ ਜਾਵੇ। ਔਰ ਜਿਹੜੇ ਘੱਟ ਤਨਖਾਹ 'ਤੇ ਰੱਖੇ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਪਾਰਟ ਟਾਈਮ ਕਹਿੰਦੇ ਹੋ, ਉਹਨਾਂ ਦੀ ਤਨਖਾਹ ਵੀ ਵਧਾਈ ਜਾਵੇ। ਔਰ ਕਿਸੇ ਨਾ ਕਿਸੇ ਪ੍ਰੋਪਰ ਚੈਨਲ ਦੇ ਥਰੂ ਜਿਹੜੇ ਗੈਸਟ ਫੈਕਲਟੀ ਨੇ ਜਿਨ੍ਹਾਂ ਦੀ ਯੋਗਤਾ ਪੂਰੀ ਨਹੀਂ ਹੈਗੀ ਹੈ, ਉਹਨਾਂ ਨੂੰ ਵੀ ਸਟੱਡੀ ਕਰਨ ਵਾਸਤੇ ਟਾਈਮ ਦਿਓ, ਚਾਹੇ ਜਿਵੇਂ ਮਰਜ਼ੀ ਕਰੋ, ਬਹੁਤ ਟਾਈਮ ਉਹਨਾਂ ਨੂੰ ਪੜ੍ਹਾਉਂਦਿਆਂ ਨੂੰ ਹੋ ਗਿਆ। ਉਹਨਾਂ ਦੀ ਕੁਆਲੀਫਿਕੇਸ਼ਨ ਪੂਰੀ ਹੋਣ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦਾ ਕੋਈ ਭਰੋਸਾ ਦੇਵੇ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਪੱਕਿਆ ਕੀਤਾ ਜਾਊਗਾ। ਔਰ ਦੇਖੋ ਗੈਸਟ ਫੈਕਲਟੀ ਨੇ ਪਹਿਲਾਂ 3000 ਰੁਪਏ 'ਚ ਕੰਮ ਕੀਤਾ ਜੀ,
फिर 7,000 रुपए च काम किया, फिर 15,000 रुपए च काम किया, फिर हुण 21,600 ते ओह काम कर रहे ने। तुसी देखो 21,600 रुपया एक प्रोफेसर की तनखा होनी, इहनू आपां गुनाह ही कह सकते हैं। नाम बड़े और दर्शन छोटे। प्रोफेसर प्रोफेसर चलो उन्होंने मेहनत कीतियां प्रोफेसर बने, पर सरकार ने आपदियां जिहड़ियां माड़ियां नीतियां करके जिहड़ा रोटी दे लाले प्रोफेसरां नूं पए होए है, उस करके असीं जिहड़ा हैगा ये मार्च रखिया है। हुण जिहड़ा तुसीं सवाल पुछिया भी कित्थों तक मार्च करोंगे, असीं इस नहरू पार्क तों लै के टीचर होम तक, अज टीचर डे है उत्थे सैलीब्रेशन है, पर साडी सैलीब्रेशन तां दुआवां सानूं बच्चों ने बड़ियां दित्तियां, पर सरकार ने साडे जेब च कुछ नहीं पाया। सरकार भर्ती करे, असीं टीचर होम तक हुण मार्च करांगे, उस तो बाद साडा जिहड़ा हैगा इस मार्च की समाप्ति होगी। जी संघर्ष बिल्कुल जारी रहेगा। हजे तक तो जिवें मैं थोनू कहा भी सरकार पहला तो अन्नी ते बोली हुंदी सीगी, हुण सरकार गूंगी भी हो गई। साडी असी डिमांड करदियां नू 2 महीने हो गए है, मंग पत्र असी देते DPI दे धरना ला के असी मंग पत्र देते। तृप्त रजिंदर सिंह बाजवा नू कई दिन हो गए असी जिहड़ा हैगा मंग पत्र दिता, उहदा भी हजे तक कोई जवाब नहीं आया। परसों असी पूरी विधानसभा कोले गए, उत्थे कैप्टन अमरिंदर सिंह दे जिहड़े OSD ने मिस्टर बंसल ਉਹ ਵੀ ਮੰਗ ਪੱਤਰ ਲੈ ਕੇ ਗਏ, ਉਹਦਾ ਵੀ ਕੋਈ ਜਵਾਬ ਨਹੀਂ ਆਇਆ। ਔਰ ਲੀਡਰ ਆਫ ਓਪੋਜੀਸ਼ਨ ਦੇ ਵਿੱਚੋਂ ਬਿਕਰਮਜੀਤ ਸਿੰਘ ਮਜੀਠੀਆ ਸਾਡੇ ਤੋਂ ਮੰਗ ਪੱਤਰ ਲੈ ਕੇ ਗਏ ਸੀ, ਉਹਨਾਂ ਨੇ ਵੀ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ। ਤਾਂ ਮੈਂ ਸਮਝਦਾ ਕਿ ਸਾਡੇ ਕੋਲ ਸਬਜ਼ੀ ਵੇਚਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ। ਇਹ ਮਾਰਚ ਹੁਣ ਪ੍ਰੋਫੈਸਰਾਂ ਦੁਆਰਾ ਕੱਢਿਆ ਜਾਏਗਾ। ਅੱਜ ਸੜਕ ਦੇ ਉੱਪਰ ਪ੍ਰੋਫੈਸਰ ਅਧਿਆਪਕਾਂ ਦੀ ਆਵਾਜ਼ ਜਿਹੜੀ ਹੈ ਉਹਨੂੰ ਪਹੁੰਚਾਉਣ ਵਾਸਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਅਤੇ ਦੋਸਤੋ ਜੋ ਲੋਕ ਨਵੇਂ ਜੁੜੇ ਆ ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਪੇਜ ਨੂੰ ਫੋਲੋ ਅਤੇ ਲਾਈਕ ਜ਼ਰੂਰ ਕਰਿਆ ਕਰੋ, ਅਤੇ ਵੀਡੀਓ ਨੂੰ ਜੇ ਪਸੰਦ ਆਵੇ ਤਾਂ ਲਾਈਕ ਕਰਿਓ, ਸ਼ੇਅਰ ਕਰਕੇ ਉਹ ਸਮਾਜ ਨਿਰਮਾਤਾ ਨੇ ਜਿਨ੍ਹਾਂ ਤੋਂ ਸਾਡਾ ਸਮਾਜ ਜਿਹੜਾ ਇੱਥੋਂ ਹੀ ਸ਼ੁਰੂਆਤ, ਸਿੱਖਿਆ ਦਾ ਉਜਾਲੇ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ, ਲੇਕਿਨ ਇਹਨਾਂ ਦੀ ਜ਼ਿੰਦਗੀ 'ਚ ਹਨੇਰਾ। ਦੋਸਤੋ ਇਹ ਮਾਰਚ ਜਿਹੜਾ ਹੈ ਇਸੇ ਤਰ੍ਹਾਂ ਜਾਰੀ ਰਹੇਗਾ। ਤੁਸੀਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।